यस बच्चे, 10th क्लास स्टूडेंट, कल की क्लास च आपां दूजा व्याह इक अंग ही स्टार्ट किया सी, जो कि एक नाटक है जिसनों की सफलता पूर्वक रंगमंच से खेडिया जा सकता है, जिस विच कि एक समाजिक समस्या लई है। उस समस्या की पेशकारी कुछ एक पात्रा नूं लैके कीती गई है। वह समस्या कड़ी है दूजे व्याह की समस्या लई। इस इकांगे विच दूजे व्याह की समस्या नूं लैके उस समस्या नूं सफलता नाल नजिठते हुए दिखाया गया। इकांगीकार ने दस्या होया कि साडे समाज विच जिहड़ी औरत है, इस्त्री है, उसकी हालत तरसयोगी नहीं बनी हुई, सगों जे तरसयोग हालत है तां मनजीत वर्गियां पात्र जिहड़ियां मनजीत वर्गियां कुड़ियां ने उह अपने हक्कां दे लई जागरूक भी हन, आले दुआले नूं जागरूक करना चाहुंदियां ने। इस करके अजिही समस्या नूं सफलता दे नाल नजिठते हुए एक कांगी अपने विषय विच नेपरे चढ़ता है, सफल हुंदा है। एक कांगी दी मुख पात्र निहाल कौर है और मनजीत है। निहाल कौर दा इस विच सस दा रोल है, मनजीत नूं है, और सुखदेव है जिहड़ा महत्वपूर्ण पात्र। निहाल कौर दा पुत्र मनजीत दा पति है, और निहाल कौर दी एक कुड़ी भी है, सुखदेव कौर। निहाल कौर दे पति दा नाम है गुरजीत सिंह, ते सुखदेव कौर दे पति दा नाम है बलवंत सिंह, जिहदे नाल सुखदेव कौर निहाल कौर दी जिहड़ी कुड़ी है व्याही होई है। उहदे घर विच इही गल है कि उसदा पति भी शराब पी के दूजे व्याह की धमकी दिंदा है, पर निहाल कौर दे परिवार विच तां उसदा पुत्र सुखदेव है जिहड़ा पढ़िया लिखिया है, आधुनिक सोच का मालक है। जिहड़ी मनजीत है नूह है, बड़ी सुखर सियाणी औरत है, भावें अजोके समय दी है, वह बदतमीज नहीं है। उसकी बोलचाल बड़ी ही प्यार वाली है, हासे मजाक वाली है। अपनिया सस दियां वधीकियां नूं वह बड़े सलीके दे नाल काबू विच करके स्थिति नूं बहुत सुखावां बनाउण दी कोशिश विच है। जदों इस तरह मनजीत वर्गियां नूहां होणगियां, भावें सस्सां दा सुभाअ कब्बा ही क्यों ना होवे, माड़ा क्यों ना होवे, भावें उस पुरानी सोच दियां धारनी होण, पर जेकर अजोके समाज विच मनजीत वर्गियां नूहां पढ़िया लिखिया होणगियां और हर समस्या नूं बड़े सलीके नाल सुलझाउण दी कोशिश करनगियां, तां पुरानी सोच वाले लोकां नूं वी बदलिया जा सकता है। जिस तरह कि इस कांगे विच मनजीत ने अपने सस दा सुभाअ बदलिया, सस दी सोच नूं बदल के रख दिता। ते कांगी दे अंत विच जिहड़ी निहाल कौर है अपनी गलती की माफी मंगदी है और मनजीत दे कीती कारगुजारी की प्रशंसा करती है। ये आपां इस कांगे विच पढ़दे हां। आपां स्टार्ट किया कि जदों निहाल कौर है कांगी दे शुरू विच ही पर्दा उठते ही उसे हर काम विच नुक्स कढ़दी है, तो उन्हें ताने दिंदी है कि तू तेनू कोई काम नहीं सिखाया गया, तू हर काम देरी नाल करदे हैं, तो घड़ी देख के करदे हैं। फिर कहती तेनू पता नहीं है हार शिंगार करन दा किन्ना कोई शौक है, कि अचने पछने तू क्यों करदी है। फिर आपां इह कांगी कित्थे कल कंप्लीट किया सी कि मैं सोहना बन के अपने पति नूं नहीं दिखाना, होर किसनूं दिखाना है। अगों निहाल कौर की कहती है, चंगा जवाबों तो खुंझती नहीं, जवाब हरेक गल का तुरंत ही देन जानती है। गोभी जे किड्डी किड्डी कट्टी हुई है, डंगरा ने खानी है? नहीं माँ जी, बापू जी बहुत छोटी छोटी खानी, छोटी कट्टी हुई पसंद करते। देखो फिर सलीके नाल बोलती है, ये अजे वार्ता किहदी चल रही है, नूह सस की नोक झोक चल रही है, जिवें आम जिंदगी विच हुंदा कि नूह सस किवें एक पासे पुरानी सोच नहीं धारनी है सस, नवी सोचती है नूह। इत्थे तो दो जड़ियां पीढ़ियां ने, दो जड़े विचारां वाले लोकां दी आपस विच नोक झोक दलील बाजी दे नाल किद्दां हर समस्या नूं सुलझाना चाहिया मनजीत ने। नहीं मां जी, बापू जी बहुत छोटी कट्टी हुई पसंद नहीं करते। बापू जी, बापू जी ए कहिंदे ने, बापू जी ओ कहिंदे ने, उहदी गल नूं फिर कटदी है निहाल कौर। बापू जी कहे हुण, सियाणा आदमी है, की कहे हुण, सियाणा आदमी है, वड्डी कट देनी है तां वड्डी वड्डी खा लैंदा है। साढ़े समय तां बापू जी भी बथेरा चढ़दे तो चढ़दा सी, वो अपने समय की गल करदी कि असीं तां अपनी नूह, मैं भी जदों नूह आई सी ना व्याही, तां मैनूं भी सस सहुरे दीआं बड़ियां सुनियां पईआं वधीकियां। साढ़े समय दे तां जिहड़े सहुरे सी वह भी साढ़े ते बड़ा रोह रखदे सन। यह तां सहुरा जिहड़ा है ना गुरदित सिंह, जिसका नाम आना है निहाल कौर का पति, अपनी नवी सोच वाली जिहड़ी नूह है ना मनजीत कौर, उहदे विचारां तों बहुत प्रभावित है। कौन? गुरदित सिंह। इस एकांग विच किसका पति है?
ਨਿਹਾਲ ਕੌਰ ਦਾ ਕਿੱਸਾ ਪਿਤਾ ਹੈ ਸੁਖਦੇਵ ਸਿੰਘ ਦਾ ਔਰ ਸਹੁਰਾ ਕਿਹਦਾ ਹੈ ਮਨਜੀਤ ਦਾ। ਯੈਸ ਸਾਡੇ ਸਮੇਂ ਤਾਂ ਬਾਪੂ ਜੀ ਵੀ ਬਥੇਰਾ ਚੜ੍ਹਦੇ ਤੋਂ ਚੜ੍ਹਦਾ ਸੀ, ਸਾਡੇ ਕੋਲ ਤਾਂ ਕਿਤੇ ਸਬਜ਼ੀ ਭਾਜੀ ਵਿੱਚ ਕੋਈ ਨੁਕਸ ਰਹਿ ਜਾਂਦਾ ਤਾਂ ਥਾਲ ਮੱਥੇ ਵਿੱਚ ਮਾਰਦੇ। ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਸਹੁਰਿਆਂ ਨੂੰ ਵੀ ਡਰਾ ਲੈਂਦੀਆਂ ਨੇ। ਦੇਖੋ ਹਰ ਟਾਈਮ ਮਨਜੀਤ ਨੂੰ ਨਾ ਕਿਸੇ ਨਾ ਕਿਸੇ ਗੱਲ ਤੋਂ ਤੰਗ ਕਰਨਾ। ਕਹਿੰਦੀ ਅੱਜ ਕੱਲ੍ਹ ਦੀਆਂ ਨੂੰਹਾਂ ਤਾਂ ਆਪਣੇ ਸਹੁਰਿਆਂ ਤੇ ਵੀ ਰੋਕ ਪਾ ਕੇ ਰੱਖਦੀਆਂ ਨੇ। ਇੱਕ ਸਾਡਾ ਸਮਾਂ ਸੀ ਜਦੋਂ ਸਹੁਰੇ ਸਾਡੇ ਤੇ ਰੋਕ ਪਾਉਂਦੇ ਸਨ। ਐਕਚੁਅਲੀ ਕੀ ਹੈ, ਨਿਹਾਲ ਕੌਰ ਨੇ ਵੀ ਆਪਣੇ ਸਮੇਂ 'ਚ ਬੜੇ ਦੁੱਖ ਕੱਟੇ ਨੇ ਸਹੁਰਿਆਂ ਦੇ ਵਿੱਚ। ਉਹਦੇ ਅੰਦਰ ਕਿਤੇ ਨਾ ਕਿਤੇ ਬਦਲੇ ਦੀ ਭਾਵਨਾ ਵੀ ਹੈ ਕਿ ਜੋ ਮੈਂ ਮੇਰੇ ਨਾਲ ਬੀਤੀਆਂ ਨੇ ਨਾ, ਤੇ ਮੈਂ ਕਿਵੇਂ ਨਾ ਆਪਣੇ ਰੋਹ ਪਾਵਾਂ। ਮੈਂ ਵੀ ਹੁਣ ਸੱਸ ਦਾ ਅਹੁਦਾ ਲਿਆ। ਮਨਜੀਤ, ਮੈਂ ਕਾਹਨੂੰ ਕਿਸੇ ਨੂੰ ਡਰਾਉਣਾ ਮਾਂ ਜੀ, ਮੈਂ ਤਾਂ ਤੁਹਾਡੀ ਸਭ ਦੀ ਸੇਵਕ ਹਾਂ। ਦੇਖੋ ਕੋਈ ਨੂੰ ਏਦਾਂ ਕਹਿ ਸਕਦੇ ਆ? ਅੱਜ ਕੱਲ੍ਹ ਦੀਆਂ ਨੂੰ ਕਹਿ ਦੇਣ ਕਿ ਮੈਂ ਤਾਂ ਤੁਹਾਡੀ ਸੇਵਕ ਹਾਂ। ਨਹੀਂ ਨਹੀਂ ਮੈਂ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਰਹੀ ਹਾਂ। ਪਰ ਕੀ ਕਹਿੰਦੀ ਆ ਉਹ ਪੜ੍ਹੀ ਲਿਖੀ ਹੋ ਕੇ ਵੀ? ਕੀ ਕਹਿੰਦੀ? ਮੈਂ ਤਾਂ ਤੁਹਾਡੀ ਸੇਵਕ ਹਾਂ, ਮੈਨੂੰ ਜੋ ਡਿਊਟੀ ਲੱਗੀ ਆ ਮੈਂ ਸਲੀਕੇ ਨਾਲ ਕਰ ਰਹੀ ਹਾਂ। ਨਿਹਾਲ ਕੌਰ, ਤਾਂ ਹੀ ਤਾਂ ਸਭ ਕੰਮ ਫੁਰਤੀ ਨਾਲ ਕਰ ਦਿੰਦੀ ਹੈ, ਵੱਡੀ ਸੇਵਕ। ਹੁਣ ਬਹੁਤੀ ਬਹੁਤੀ ਅੱਗ ਬਾਲ ਕੇ ਕਰ ਲੈ ਮਹਿੰਗੀ ਸਬਜ਼ੀ ਤਿਆਰ, ਉਹ ਭਲਾ ਮਾਨਸ ਵੀ ਖਾ ਜਾਊ ਅੱਧੀ ਰਿੱਝੀ। ਕਹਿੰਦੇ ਤੂੰ, ਮੈਂ ਤੈਨੂੰ ਜਾਣਦੀ ਚੰਗੀ ਤਰ੍ਹਾਂ, ਆਈ ਵੱਡੀ ਸੇਵਕ। ਕਹਿੰਦਾ ਮੈਨੂੰ ਪਤਾ ਤੂੰ ਤੇਜ਼ ਅੱਖ ਤੇ ਸਬਜ਼ੀ ਫਟਾਫਟ ਰਿੰਨ ਲੈਣੀ ਹੈ, ਕੱਚੀ ਪੱਕੀ ਦੇ ਦੇਣੀ ਹੈ ਬਣਾ ਕੇ। ਨਹੀਂ ਤਾਂ ਕਹਿੰਦੇ ਉਹਦਾ ਭਾਵ ਕੀ ਹੈ ਕਿ ਸਬਜ਼ੀ ਜਿਹੜੀ ਬਣਾਈ ਦੀ ਹੈ ਨਾ, ਬੜੇ ਪਿਆਰ ਦੇ ਨਾਲ ਘੱਟ ਸੇਕ ਰੱਖ ਕੇ। ਕਹਿੰਦਾ ਤੂੰ ਜਿਹੜੀ ਹੈ ਪਹਿਲਾਂ ਤਾਂ ਕੰਮ ਕਰਨਾ ਨਹੀਂ ਆਉਂਦਾ, ਇਹ ਨੁਕਸ ਕੱਢਣਾ, ਇਹ ਨੂੰਹਾਂ ਨੂੰ ਤੰਗ ਕਰਨ ਦੇ ਤਰੀਕੇ ਨੇ। ਅੱਗੇ ਮਨਜੀਤ ਕੀ ਕਹਿੰਦੇ? ਨਹੀਂ ਮਾਂ ਜੀ, ਬਾਪੂ ਜੀ ਭਾਜੀ ਬਹੁਤ ਰਿਚੀ ਪਸੰਦ ਨਹੀਂ ਕਰਦੇ। ਭਾਜੀ ਨਹੀਂ ਸਬਜ਼ੀ, ਇੱਕ ਭਾਜੀ ਆਪਾਂ ਕਹਿੰਦੇ ਹਾਂ ਜਿਹੜੀ ਵਿਆਹ ਦੀ ਮਠਿਆਈ ਹੁੰਦੀ ਉਹਨੂੰ ਵੀ ਭਾਜੀ ਕਹਿੰਦੇ, ਤੇ ਉਹਨਾਂ ਕੋਲੋਂ ਸਾਨੂੰ 5 ਕਿਲੋ ਭਾਜੀ ਆਈ ਹੈ ਮਠਿਆਈ। ਇੱਕ ਭਾਜੀ ਨਹੀਂ ਸਬਜ਼ੀ, ਇੱਕ ਭਾਜੀ ਹੁੰਦਾ ਉਹ ਵੀ ਭੱਬੇ ਨਾਲ ਹੀ ਹੁੰਦਾ, ਵੱਡੇ ਵੀਰ ਜੀ ਨੂੰ ਕਹਿੰਦੇ ਨੇ। ਠੀਕ ਹੈ ਬੱਚੇ, ਇਹਦੇ 'ਚ ਵੀ ਤੁਹਾਨੂੰ ਮੀਨਿੰਗ ਪਤਾ ਚੱਲਿਆ ਕਿ ਕਿੰਨੀ ਤਰ੍ਹਾਂ ਵਾਲੇ ਵਰਡ ਵਰਤਿਆ ਜਾਂਦਾ। ਨੈਕਸਟ ਵਰਡ ਨੇ, ਨੈਕਸਟ ਹੈ ਬੱਡੇ, ਕਹਿੰਦੀ ਬਹੁਤੀ ਪਸੰਦ ਨਹੀਂ ਕਰਦੇ, ਖੜਵੀਂ ਖਾ ਕੇ ਖੁਸ਼ ਨੇ। ਦੇਖੋ ਇੱਕ ਸਬਜ਼ੀ ਜਦੋਂ ਜ਼ਿਆਦਾ ਰਿੱਚ ਜਾਏ ਨਾ, ਉਹ ਜਿਵੇਂ ਕਹਿੰਦੇ ਆਪਾਂ ਲੰਗਰ ਦੀ ਤਰ੍ਹਾਂ ਬਣ ਜਾਂਦੀ ਹੈ, ਜਿਹੜੀ ਬਿਲਕੁਲ ਕਹਿੰਦੇ ਨਾ ਕਿ ਮੈਸ਼ ਹੋ ਗਈ ਹੈ ਸਬਜ਼ੀ, ਜ਼ਿਆਦਾ ਰਿੱਝ ਗਈ ਹੈ। ਕਹਿੰਦੀ ਮਨਜੀਤ, ਕਹਿੰਦੀ ਉਹ ਤਾਂ ਜਿਹੜੀ ਗੋਭੀ ਦੀ ਸਬਜ਼ੀ ਆ ਖੜੀ ਖੜੀ ਪਸੰਦ ਕਰਦੇ ਨੇ। ਨਿਹਾਲ ਕੌਰ, ਚੰਗਾ ਹੋਰ ਮੱਤਾਂ ਨਾ ਦੇ ਮੈਨੂੰ, ਦਿਨ ਵੱਲ ਦੇਖ ਜ਼ਰਾ ਆਪਣੇ ਗਲੋਟਿਆਂ ਵੱਲ ਦੇਖ ਕੇ। ਗਲੋਟਾ ਕੀ ਹੁੰਦਾ ਹੈ? ਜਿਹੜੀ ਨਿਹਾਲ ਕੌਰ ਹੈ ਨਾ, ਉਹ ਸਾਰਾ ਦਿਨ ਚਰਖੇ ਤੇ ਬੈਠੀ ਰਹਿੰਦੀ ਹੈ, ਚਰਖੇ ਤੇ ਬੈਠੀ ਬੈਠੀ ਮਨਜੀਤ ਨੂੰ ਦੇਖਦੀ ਹੈ, ਉਹਦੇ ਕੰਮਾਂ ਕਾਜਾਂ ਚ ਨੁਕਸ ਕੱਢਦੀ ਹੈ। ਜਦੋਂ ਚਰਖੇ ਤੇ ਉਹ ਸੂਤ ਕੱਤਦੀ ਹੈ ਨਾ, ਸੂਤ ਕੱਟ ਕੇ ਜਿਹੜਾ ਪਿੰਨਾ ਬਣਾਉਂਦੀ ਉਹਨੂੰ ਗਲੋਟਾ ਕਹਿੰਦੇ ਆ, ਗੋਲਾ ਬਣਾ ਲੈਂਦੀ ਹੈ ਨਾ, ਜਿਹੜਾ ਸੂਤ ਕੱਤਿਆ ਉਹਨੇ ਉਹਦਾ ਗੋਲਾ ਬਣਾਉਂਦੀ, ਤਾਂ ਉਹਨੂੰ ਕੀ ਕਹਿੰਦੇ ਨੇ? ਗਲੋਟਾ। ਆਪਣੇ ਗਲੋਟਿਆਂ ਵੱਲ ਵੇਖ ਕੇ ਮੈਂ 3 ਗਲੋਟੇ ਲਾ ਲਏ ਨੇ, ਕਹਿੰਦੀ ਮੈਂ 3 ਗਲੋਟੇ ਬਣਾ ਲਏ ਸੂਤ ਦੇ ਸਵੇਰ ਦੇ, ਤੇ ਚੌਥਾ ਮੇਰਾ ਭਰਿਆ ਹੋਇਆ, ਚੌਥਾ ਮੇਰਾ ਕੱਤ ਕੇ ਤਿਆਰ ਹੋਣ ਵਾਲਾ, ਤੇ ਇਹ ਇਸ ਕੋਲੋਂ ਹਾਰ ਸ਼ਿੰਗਾਰ ਹੀ ਮਸਾ ਪੂਰਾ ਹੋਇਆ। ਦੇਖੋ ਆਪ ਚਰਖੇ ਤੇ ਬੈਠੀ, ਉਹਦੇ ਵੱਲ ਹਰ ਵਕਤ ਨਜ਼ਰ ਰੱਖਦੀ ਹੈ, ਆਪਣੀ ਮੂੰਹ ਵੱਲ ਮਨਜੀਤ ਵੱਲ, ਤੇ ਉਹਦੇ ਵਿੱਚ ਨੁਕਸ ਕੱਢਦੀ ਹੈ। ਗਲੋਟੇ ਹੁੰਦੇ ਨੇ ਚਰਖੇ ਤੇ ਕੱਤਿਆ ਹੋਇਆ ਸੂਤ ਦਾ ਇੱਕ ਪਿੰਨਾ, ਇੱਕ ਗੋਲਾ। ਨਿਹਾਲ ਕੌਰ, ਮਨਜੀਤ, ਮਾਂ ਜੀ ਮੈਂ ਜ਼ਰਾ ਪੜ੍ਹਨ ਬੈਠ ਗਈ ਸੀ ਨਹਾਉਣ ਧੋਣ, ਤੇ ਤਾਂ ਮੈਂ 15 ਮਿੰਟ ਵੀ ਨਹੀਂ ਲਾਏ। ਉਹ ਕੀ ਕਹਿੰਦੀ? ਮੈਂ ਪੜ੍ਹਨ ਬੈਠ ਗਈ ਸੀ, ਨਾਲ ਨਾਲ ਪੜ੍ਹਾਈ ਵੀ ਕਰਦੀ ਹੈ, ਕੋਈ ਆਪਣੇ ਬੁੱਕਸ ਪੜ੍ਹਦੀ ਹੈ, ਕਿਉਂਕਿ ਇਸਤਰੀ ਅੱਗੇ ਜਾ ਕੇ ਆਪਾਂ ਪੜ੍ਹਾਂਗੇ ਇਸਤਰੀ ਸਭਾ ਦੀ ਮੈਂਬਰ ਬਣੀ ਹੋਈ ਹੈ। ਕਿਉਂ ਬਣੀ ਹੈ? ਔਰਤਾਂ ਦੇ ਹੱਕਾਂ ਦੀ ਰਾਖੀ ਕਰਨ ਲਈ, ਕਿਉਂਕਿ ਪੜ੍ਹੀ ਲਿਖੀ ਹੈ, ਤੇ ਪਿੰਡਾਂ ਦੇ ਵਿੱਚ ਔਰਤਾਂ ਨੂੰ ਜਾਗਰੂਕਤਾ ਕਰਨਾ, ਔਰਤਾਂ ਨੂੰ ਅਵੇਅਰ ਕਰਨਾ ਹੈ ਕਿ ਤੁਸੀਂ ਆਪਣੇ ਹੱਕਾਂ ਲਈ ਜਾਗਰੂਕ ਹੋਵੋ। ਨਿਹਾਲ ਕੌਰ, ਪੜ੍ਹਨ ਬੈਠ ਗਈ ਸੀ, ਇਹ ਵੀ ਕੰਮ ਸੀ ਮੇਰਾ, ਪੜ੍ਹਾ ਦਿੱਤੀ ਹੈ ਮਾਂ ਨੇ 4 ਅੱਖਰ ਤੇ ਦਿਖਾਉਂਦੀ ਹੈ ਸਭ ਨੂੰ ਵਿਦਵਾਨ ਬਣ ਕੇ। ਇੱਕ ਗੁਆਂਢਣ ਮਿਲ ਗਈ ਹੈ, ਉਹ ਜਿਹੀ ਇਹਨੂੰ, ਉਹਨੂੰ ਗੁਆਂਢਣ ਇਹਨੂੰ ਮਿਲਣਾ ਵੀ ਪਸੰਦ ਨਹੀਂ ਹੈ। ਇਹ ਵੀ ਤਾਨਾ ਦਿੰਦੀ ਹੈ ਕਿ ਹਰ ਵਕਤ ਗੁਆਂਢਣ ਦੇ ਨਾਲ ਲੱਗੀ ਰਹਿੰਦੀ ਹੈ, ਮਾਂ ਨੇ 4 ਅੱਖਰ ਪੜ੍ਹਾ ਕੇ ਭੇਜ ਦਿੱਤਾ, ਆਪਣੇ ਆਪ ਨੂੰ ਵਿਦਵਾਨ ਸਮਝਣ ਲੱਗ ਪਈ ਹੈ। ਵਾਨ ਪਿਛੇਤਰ ਲਾ ਕੇ ਨਾਲ ਦੀ ਨਾਲ ਪਿਛੇਤਰ ਕਰ ਲਿਆ ਕਰੋ ਜਿਹੜੇ ਵਰਡ ਆਉਂਦੇ ਹੈ, ਗੁਣਵਾਨ, ਵਿਦਵਾਨ, ਪਹਿਲਵਾਨ। ਨੈਕਸਟ ਹੈ ਬੇਟੇ, ਮਨਜੀਤ ਕੀ ਕਹਿੰਦੀ ਹੈ? ਚੁੱਲ੍ਹੇ ਤੇ ਸਬਜ਼ੀ ਰੱਖਦੀ ਹੋਈ, ਰੱਬ ਦਾ ਵਾਸਤਾ ਮਾਂ ਜੀ, ਗੁਆਂਢਣ ਵਿਚਾਰੀ ਨੂੰ ਕੁਝ ਨਾ ਕਹੋ। ਦੇਖੋ ਪੜ੍ਹੀ ਲਿਖੀ ਹੈ, ਕਹਿੰਦੀ ਮੈਨੂੰ ਤੁਸੀਂ ਜੋ ਕਹਿਣਾ ਕਹਿ ਲਓ, ਤੁਹਾਡੀਆਂ ਜਿਹੜੀਆਂ ਬੋਲ ਬਾਣੀ ਹੈ, ਤੁਹਾਡੀ ਗਾਲੀ ਗਲੋਚ ਸਿਰ ਮੱਤੇ, ਮੈਂ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ। ਪਰ ਗੁਆਂਢਣ ਦਾ ਕੀ ਕਸੂਰ ਹੈ? ਉਹਨੇ ਥੋੜ੍ਹੀ ਕੁਝ ਕਿਹਾ ਮੈਨੂੰ, ਮੈਂ ਤਾਂ ਆਪਣੀ ਮਨ ਮਰਜ਼ੀ ਅਨੁਸਾਰ ਆਪਣਾ ਇਸਤਰੀ ਸਭਾ ਦੀ ਮੈਂਬਰ ਬਣੀ ਹਾਂ। ਨਿਹਾਲ, ਕਿਉਂ ਨਾ ਕਹਾ ਉਹਨੂੰ? ਉਹੀ ਤਾਂ ਤੈਨੂੰ ਪੁੱਠੀਆਂ ਮੱਤਾਂ ਦਿੰਦੀ ਹੈ, ਪੁੱਠੀਆਂ ਮੱਤਾਂ ਦੇਣੀਆਂ ਮੀਨਸ ਭੈੜੀ ਮੱਤ ਦਿੰਦੀ ਹੈ ਉਹ ਤੈਨੂੰ।
ਉਹਦੀ ਚੁੱਕ ਚਾ ਕੇ ਤਾਂ ਤੂੰ ਘਰ ਦਾ ਸਾਰਾ ਮਾਹੌਲ ਖਰਾਬ ਕੀਤਾ ਹੋਇਆ। ਮਨਜੀਤ ਹੁਣ ਥੋੜਾ ਜਿਹਾ ਖਿਝ ਜਾਂਦੀ ਹੈ ਕਿ ਕੋਈ ਸਬਰ ਦੀ ਵੀ ਕੋਈ ਹੱਦ ਹੁੰਦੀ ਹੈ। ਕੀ ਪੁੱਠੀਆਂ ਮੱਤਾਂ ਦਿੰਦੀ ਹੈ ਮੈਨੂੰ ਉਹ, ਉਹਨੂੰ ਬੋਲਣਾ ਪਿਆ ਨਾ ਥੋੜਾ ਜਿਹਾ। ਨਿਹਾਲ ਕੌਰ ਬਣਾ ਲਈ ਹੈ ਸਭਾ ਮਾਂ ਵਾਲੀ, ਜੱਗ ਜਿੱਤ ਲਊਂਗੀਆਂ ਇਹ ਸਭਾਵਾਂ ਬਣਾ ਕੇ। ਸਭਾ ਮੀਨਸ ਇਸਤਰੀ ਸਭਾ, ਨੋਟ ਕਰੋ, ਬਣਾ ਲਈ ਹੈ ਸਭਾ ਮਾਂ ਵਾਲੀ। ਮਨਜੀਤ ਕੌਰ ਜੋ ਕਿ ਇਸ ਇਕਾਂਗੀ ਵਿੱਚ ਪੜ੍ਹੀ ਲਿਖੀ ਇਸਤਰੀ ਦੇ ਰੂਪ ਵਿੱਚ ਸਾਡੇ ਸਾਹਮਣੇ ਆਈ ਹੈ, ਉਹਨੇ ਗੁਆਂਢਣ ਨਾਲ ਮਿਲ ਕੇ ਇੱਕ ਇਸਤਰੀ ਸਭਾ ਬਣਾਈ ਹੈ। ਇਸਤਰੀ ਸਭਾ ਕਿਉਂ ਬਣਾਈ ਹੈ? ਔਰਤ ਦੇ ਹੱਕਾਂ ਦੀ ਰਾਖੀ ਕਰਨ ਲਈ। ਜਿਹੜੇ ਔਰਤਾਂ ਦੇ ਮਸਲੇ ਨੇ ਨਾ, ਸਹੁਰੇ ਘਰ ਵਿੱਚ ਆਈਆਂ ਤਕਲੀਫਾਂ ਨੇ, ਉਹਨਾਂ ਨੂੰ ਸੁਲਝਾਉਣ ਦੇ ਲਈ, ਕਿਸ ਲਿਖੇ ਨਾਲ ਸੁਝਾਇਆ ਜਾਏ, ਸਥਿਤੀ ਤੇ ਕਾਬੂ ਪਾਇਆ ਜਾਏ ਕਿ ਜੇ ਸਹੁਰੇ ਘਰ ਵਾਲੇ ਕੋਈ ਤੰਗ ਵੀ ਕਰਦੇ ਨੇ, ਕੋਈ ਦਾਜ ਦਹੇਜ ਦੀ ਮੰਗ ਕਰਦੇ ਨੇ, ਤਾਂ ਇਸ ਮਸਲੇ ਨੂੰ ਕਿਵੇਂ ਸੁਲਝਾਉਣਾ। ਤੇ ਕਈ ਘਰਾਂ ਵਿੱਚ ਕਈ ਔਰਤਾਂ ਦੇ ਪਤੀ ਹੈ ਜਿਹੜੇ ਮਾੜੀਆਂ ਵਾਦੀਆਂ ਦਾ ਸ਼ਿਕਾਰ ਨੇ, ਉਹਨਾਂ ਨੂੰ ਸਹੀ ਰਸਤੇ ਤੇ ਕਿਵੇਂ ਲਿਆਉਣਾ। ਇਹ ਸਭ ਕੁਝ ਇਸਤਰੀ ਸਭਾ ਕਰੇਗੀ। ਇਸਤਰੀ ਸਭਾ ਦੀ ਐਕਟਿਵ ਮੈਂਬਰ ਕੌਣ ਹੈ? ਮਨਜੀਤ। ਮਨਜੀਤ ਅਤੀ ਯੈਸ, ਬਣਾ ਲਈ ਇਹ ਸਭਾ ਮਾਂ ਵਾਲੀ, ਜੱਗ ਜਿੱਤ ਲਊਂਗੀਆਂ ਇਹ ਸਭਾ ਬਣਾ ਕੇ। ਰਾਤ ਬੈਠੀ ਰਹੀ ਅੱਧੀ ਰਾਤ ਤੱਕ ਉਹਦੇ ਕੋਲ, ਹੋਰ ਮਿਲ ਗਈਆਂ ਨੇ ਬਥੇਰੀਆਂ ਉਹਦੀ ਚੌਂਕੀ ਭਰਨ ਨੂੰ। ਚੌਂਕੀ ਮੀਨਸ ਹਾਜ਼ਰੀ ਭਰਨ ਨੂੰ। ਇੱਕ ਚੌਂਕੀ ਭਰੀ ਜਾਂਦੀ ਹੈ ਨਾ ਕਿਸੇ ਧਾਰਮਿਕ ਸਥਾਨ ਤੇ, ਕਿ ਕੋਈ ਦੁੱਖ ਤਕਲੀਫ ਆ ਗਿਆ ਕਿ ਉਸ ਮਾਤਾ ਦੀ ਚੌਂਕੀ ਭਰੋ, ਉਸ ਧਾਰਮਿਕ ਸਥਾਨ ਤੇ ਚੌਂਕੀ ਭਰੋ, ਮੀਨਸ ਰਾਤ ਨੂੰ ਜਾਗਦੇ ਰਹੋ ਤਾਂ ਦੁੱਖ ਤਕਲੀਫ ਦੂਰ ਹੁੰਦੀ ਹੈ। ਇਹ ਚੌਂਕੀ ਭਰਨ ਦਾ ਕੀ ਮਤਲਬ ਕਿ ਰਾਤ ਨੂੰ ਵੀ ਜਾਗਦੀਆਂ ਰਹਿੰਦੀਆਂ ਨੇ। ਅਖੇ ਮੀਟਿੰਗ ਹੁੰਦੀ ਪਈ ਹੈ ਸਾਡੀ, ਮੀਟਿੰਗ ਮੀਨਸ ਉਹ ਅਨਪੜ੍ਹ ਹੈ ਨਾ, ਥੋੜੀ ਪੜ੍ਹੀ ਲਿਖੀ ਨਹੀਂ ਹੈ। ਮੀਟਿੰਗ ਦਾ ਮਤਲਬ ਕੀ ਹੈ ਬੇਟੇ? ਮੀਟਿੰਗ ਹੁੰਦੀ ਪਈ ਹੈ ਸਾਡੀ, ਮੀਟਿੰਗ ਦਾ ਮਤਲਬ ਹੈ ਇੱਥੇ ਮੀਟਿੰਗ। ਕਹਿੰਦੇ ਰਾਤ ਅੱਧੀ ਅੱਧੀ ਰਾਤ ਤੱਕ ਕੀ ਕਰਦੀਆਂ ਨੇ? ਮੀਟਿੰਗਾਂ ਕਰਦੀਆਂ ਪਈਆਂ ਨੇ। ਮਨਜੀਤ ਕੀ ਕਹਿੰਦੀ ਹੈ? ਅੱਧੀ ਰਾਤ ਕਿਹੜੀ ਮਾਂ ਜੀ, 15 ਮਿੰਟ ਲਈ ਗਈ ਸੀ ਮੈਂ ਤਾਂ, ਉਹ ਵੀ ਤੁਹਾਥੋਂ ਪੁੱਛ ਕੇ। ਦੇਖੋ ਫਿਰ ਉਹ ਕਾਬੂ ਪਾਉਣ ਦਾ ਯਤਨ ਕਰਦੀ ਸਥਿਤੀ ਤੇ, ਕਹਿੰਦੀ ਮਾਂ ਜੀ ਅਜੇ ਤਾਂ ਅੱਧੀ ਰਾਤ ਕਿੱਥੇ ਹੋਈ ਹੈ, ਮੈਂ ਤਾਂ 15 ਮਿੰਟ ਲਈ ਗਈ ਸੀ ਮੀਟਿੰਗ ਅਟੈਂਡ ਕਰਨ। ਹਾਂ ਮੈਥੋਂ ਪੁੱਛ ਕੇ, ਮੇਰੇ ਪੁੱਛਣ ਨੂੰ ਬਹੁਤ ਉਡੀਕਦੀ ਹੈ ਤੂੰ, ਕਹਿ ਰਹੀ ਹੋਵੇਗੀ ਜਾਂਦੀ ਜਾਂਦੀ, ਮੈਨੂੰ ਪੁੱਛਿਆ ਸੀ ਸਭਾ ਦੀ ਮੈਂਬਰ ਬਣਨ ਲੱਗੇ। ਉਹ ਫਿਰ ਗੱਲ ਨੂੰ ਕਰਦੀ, ਉਹ ਵਿਚਾਰੀ ਕਹਿ ਕੇ ਗਈ ਹੈ ਮਾਂ ਜੀ ਮੈਂ ਜਰਾ ਚੱਲੀ ਹਾਂ। ਕਹਿੰਦੇ ਹਾਂ ਕਹਿ ਗਈ ਹੋਵੇਗੀ ਤੁਰਦੀ ਤੁਰਦੀ, ਨਾਲੇ ਜਦੋਂ ਤੂੰ ਮੈਂਬਰ ਬਣੀ ਸੀ ਤੂੰ ਮੈਨੂੰ ਪੁੱਛ ਕੇ ਮੈਂਬਰ ਬਣੀ ਸੀ, ਮੇਰੀ ਕੋਈ ਸਲਾਹ ਲਈ ਸੀ ਤੂੰ? ਹੋਰ ਨਵਾਂ ਢੰਗ ਕੱਢਿਆ ਇਹਨਾਂ ਨੇ ਖਸਮਾਂ ਨੂੰ ਵੱਸ ਵਿੱਚ ਕਰਨ ਦਾ, ਖਸਮ ਹੀ ਆਪਣੇ ਪਤਨੀਆਂ ਨੂੰ ਵੱਸ ਵਿੱਚ ਕਰਨ ਦਾ। ਕਹਿੰਦੀ ਇਹ ਵੀ ਇਹਨਾਂ ਦਾ ਇੱਕ ਤਰੀਕਾ ਹੈ। ਜਿਹੜੀ ਨਿਹਾਲ ਕੌਰ ਦੀ ਪੁਰਾਣੀ ਸੋਚ ਹੈ ਨਾ, ਉਹ ਕਿੱਥੇ ਮਾੜੇ ਵਿਚਾਰਾਂ ਤੇ ਜਾਂਦੀ ਹੈ। ਪੁਰਾਣੀ ਸੋਚ ਦੀ ਧਾਰਨੀ ਹੈ ਨਾ, ਉਹ ਅਜੋਕੇ ਸਮੇਂ ਨਾਲ ਬਦਲੀ ਨਹੀਂ ਹੈ। ਉਹਨੂੰ ਲੱਗਦਾ ਜੋ ਮੇਰੇ ਨਾਲ ਬੀਤੀ ਹੈ ਨਾ, ਉਹੀ ਸਮਾਂ ਚੱਲਦਾ ਰਹੇ ਕਿ ਮੈਂ ਵੀ ਆਪਣੀ ਨੂੰਹ ਤੇ ਰੋਹ ਪਾ ਕੇ ਰੱਖਣਾ, ਉਹਨੂੰ ਦਬਾ ਕੇ ਰੱਖਣਾ, ਖਸਮਾਂ ਨੂੰ ਵੱਸ ਵਿੱਚ ਕਰਨ ਦਾ। ਖਸਮ ਮੀਨਸ ਪਤਨੀਆਂ ਨੂੰ, ਇਉਂ ਤੂੰ ਮੇਰੇ ਮੁੰਡੇ ਦੇ ਲਾਇਕ ਬਣ ਜਾਵੇਂਗੀ ਸਭਾ ਦੀ ਮੈਂਬਰ ਬਣ ਕੇ। ਲਾਇਕ ਮੀਨਸ ਲਾਇਕ, ਇੱਥੇ ਅਸ਼ੁੱਧ ਵਰਡ ਹੈ, ਮੀਨਸ ਉਹ ਅਨਪੜ੍ਹ ਲਹਿਜੇ ਨਾਲ ਬੋਲਦੀ ਹੈ। ਕਹਿੰਦੀ ਮੇਰਾ ਮੁੰਡਾ, ਉਹਨੂੰ ਆਪਣੇ ਮੁੰਡੇ ਤੇ ਵੀ ਬੜਾ ਮਾਣ ਹੈ, ਮੇਰਾ ਮੁੰਡਾ ਮੇਰੇ ਕਹਿਣੇ 'ਚ ਹੈ, ਤੈਨੂੰ ਇਹ ਵੀ ਗੱਲ ਦੁੱਖਦੀ ਹੈ ਕਿ ਮੇਰੇ ਮੁੰਡੇ ਦੀ ਤੂੰ ਲਾਇਕ ਨਹੀਂ ਬਣਨ ਲੱਗੀ, ਮੇਰਾ ਮੁੰਡਾ ਬਹੁਤ ਪੜ੍ਹਿਆ ਲਿਖਿਆ, ਤੂੰ ਇਸ ਤਰ੍ਹਾਂ ਸੁਭਾਵਾਂ ਬਣਾ ਕੇ ਤੇ ਮੈਂਬਰ ਬਣ ਕੇ ਤੂੰ ਲਾਇਕ ਨਹੀਂ ਬਣ ਜਾਣਾ। ਅੱਗੋਂ ਮਨਜੀਤ ਕੀ ਕਹਿੰਦੀ ਹੈ? ਲਾਇਕ ਨੂੰ ਮੇਰੇ ਵਿੱਚ ਨੁਕਸੀ ਕੀ ਹੈ ਮਾਂ ਜੀ, ਮੈਂ ਅੰਨੀਆਂ ਕਾਨੀਆਂ ਗੁੰਗੀਆਂ ਬੋਲੀਆਂ, ਚਾਰ ਗੱਲਾਂ ਉਹਨੇ ਦੱਸ ਦਿੱਤੀਆਂ। ਹੁਣ ਉਹ ਵਿਚਾਰੀ ਕਹਿੰਦੀ ਕੀ ਕਰੇ, ਪਰ ਤਰੀਕੇ ਨਾਲ ਬੋਲਦੀ, ਦਲੀਲ ਨਾਲ। ਕਹਿੰਦੀ ਮਾਂ ਜੀ ਮੈਨੂੰ ਦੱਸੋ ਤਾਂ ਸਹੀ, ਮੇਰੇ 'ਚ ਨੁਕਸ ਕੀ ਹੈ ਕਿ ਮੇਰੇ ਕੋਈ ਸਰੀਰ ਖੁੱਲੋ, ਮੈਂ ਅੰਨੀ ਹਾਂ, ਮੈਂ ਕਾਣੀ ਹਾਂ, ਅੰਨੀ ਮੀਨਸ ਪੂਰੀ ਤਰ੍ਹਾਂ ਅੱਖਾਂ ਦੀ ਰੋਸ਼ਨੀ ਨਾਲ, ਕਾਣੀ ਮੀਨਸ ਇੱਕ ਅੱਖ ਨਾਲ ਚੱਲਦੀ ਹੋਵੇ, ਕਿ ਮੈਂ ਗੂੰਗੀ ਹਾਂ, ਕਿ ਮੇਰੇ ਮੂੰਹ 'ਚ ਜ਼ੁਬਾਨ ਨਹੀਂ ਹੈ, ਕਿ ਮੈਂ ਬੋਲੀ ਹਾਂ, ਮੈਨੂੰ ਕੁਛ ਸੁਣਦਾ ਨਹੀਂ ਹੈ, ਦੱਸੋ ਤਾਂ ਸਹੀ ਮੇਰੇ 'ਚ ਨੁਕਸ ਕੀ ਹੈ। ਗੂੰਗੀ ਤੈਨੂੰ ਕੌਣ ਬਣਾਉਂਦਾ ਹੈ, ਬਥੇਰੀ ਚੱਲਦੀ ਹੈ ਤੇਰੀ ਲੁੱਤਰ ਲੁੱਤਰ ਜ਼ੁਬਾਨ, ਬਣਾ ਲੈ ਜਿਹੜੀਆਂ ਸੁਭਾਵਾਂ ਬਣਾਉਣੀਆਂ ਨੇ, ਕਰ ਲੈ ਮਨਸੂਬੇ ਗੁਆਂਢਣ ਨਾਲ, ਮਨਸੂਬੇ ਮੀਨਸ ਜਿਹੜੀਆਂ ਯੋਜਨਾਵਾਂ ਬਣਾਉਣੀਆਂ ਬਣਾ ਲੈ, ਬਥੇਰੀ ਚੁਸਤ ਚਲਾਕ ਹੈ ਤੂੰ, ਮੇਰੇ ਮੁੰਡੇ ਦੇ ਲਾਇਕ ਫਿਰ ਵੀ ਨਹੀਂ ਤੂੰ ਬਣਨ ਜੋਗੀ, ਉਹਨੂੰ ਫਿਰ ਵੀ ਆਪਣੇ ਮੁੰਡੇ 'ਤੇ ਹੀ ਮਾਣ ਹੈ। ਮਨਜੀਤ ਮੁੰਡਾ ਤਾਂ ਬਥੇਰਾ ਚੰਗਾ ਮਾਂ ਜੀ, ਤੇਰੇ ਲਾਇਕ ਨਹੀਂ ਹਾਂ ਮੈਂ। ਕਹਿੰਦੇ ਮੁੰਡਾ ਤਾਂ ਬਥੇਰਾ ਚੰਗਾ, ਮੇਰੀਆਂ ਫੀਲਿੰਗ ਦੀ ਬਹੁਤ ਕਦਰ ਕਰਦਾ ਹੈ, ਪਰ ਮੈਂ ਤੁਹਾਡੇ ਲਾਇਕ ਪਤਾ ਨਹੀਂ ਕਿਉਂ ਨਹੀਂ ਮੈਂ ਬਣ ਸਕੀ। ਨਿਹਾਲ ਕੌਰ ਚੱਲ ਐਵੇਂ ਹੀ ਸਹੀ, ਮੈਂ ਹੀ ਕਹਿੰਦੀ ਸਹੀ ਮੁੰਡੇ ਨੂੰ ਵਿਆਹ ਕਰਾਉਣ ਨੂੰ, ਦੂਜਾ ਮੇਰੇ ਕੀ ਵੱਗ ਨਾ ਛਿੜਨ ਦੇਵੇਂਗੀ ਤੂੰ? ਵੱਗ ਹੁੰਦਾ ਪਸ਼ੂਆਂ ਦਾ ਇਕੱਠ। ਕਹਿੰਦੀ ਕੀ ਹੈ ਤੂੰ ਮੈਨੂੰ ਜਿਹੜੀ ਹੈ ਮੈਨੂੰ ਕੀ ਕਰ ਲੈਂਗੀ? ਕਹਿੰਦੀ ਵੱਗ ਨੀ ਛਿੜਨ ਦੇਵੇਂਗੀ ਮੈਨੂੰ? ਵੱਗ ਮੀਨਸ, ਵੱਗ ਦਾ ਕੀ ਮਤਲਬ ਹੁੰਦਾ ਬੇਟੇ? ਵੱਗ ਮੀਨਸ ਹੁੰਦਾ ਪਸ਼ੂਆਂ ਦਾ ਇਕੱਠ। ਕਹਿੰਦੀ ਤੂੰ ਮੈਨੂੰ ਕੀ ਕਰ ਲੈਂਗੀ? ਮੈਂ ਆਪਣੇ ਮੁੰਡੇ ਦਾ ਦੂਜਾ ਵਿਆਹ ਕਰ ਹੀ ਦੇਣਾ। ਮਨਜੀਤ ਕੱਲ ਤਾਂ ਆਈ ਹੈ ਨਾ ਵਿੱਚੋਂ, ਇਸੇ ਗੱਲੋਂ ਤਾਂ ਮੇਰੀ ਸਬਜ਼ੀ 'ਚ ਨੁਕਸ ਕੱਢੀ ਦੇਣੇ। ਹੁਣ ਉਹ ਕਹਿੰਦੀ ਹੈ ਨਾ ਕਿ ਮਾਂ
ਜਿਹੜੀ ਨਿਹਾਲ ਕੌਰ ਮੇਰੀ ਸੱਸ ਹੈ ਮੇਰੇ ਚ ਨੁਕਸ ਕਿਉਂ ਕੱਢਦੀ ਹੈ ਕਿ ਮੈਂ ਆਪਣੇ ਪੁੱਤਰ ਦਾ ਨਾ ਦੂਜਾ ਵਿਆਹ ਕਰਾਉਣਾ ਚਾਹੁੰਦੀ ਹੈ ਤੇ ਇਹਨੇ ਕੋਈ ਗਰਾਊਂਡ ਤਾਂ ਬਣਾਉਣੀ ਹੈ ਨਾ ਕਿ ਕਿੱਦਾਂ ਇਹਨੂੰ ਬਾਹਰ ਘਰੋਂ ਕੱਢਿਆ ਜਾਏ ਕਿਉਂ ਦੂਜਾ ਵਿਆਹ ਕਰਾਉਣਾ ਚਾਹੁੰਦੀ ਹੈ ਇਹ ਹੁਣ ਅੱਗੇ ਜਾ ਕੇ ਤੁਹਾਡੇ ਅੱਗੇ ਸਾਹਮਣੇ ਨਿਕਲੇਗੀ ਇਹ ਗੱਲ ਕਿ ਉਸਦੇ ਪਤੀ ਨੇ ਵੀ ਦੂਜਾ ਵਿਆਹ ਕਰਵਾਇਆ ਸੀ ਮਾਂ ਜੀ ਵਿਆਹ ਦੇਣਾ ਤੁਸੀਂ ਮੁੰਡੇ ਨੂੰ ਦੂਜੇ ਥਾਂ ਐਵੇਂ ਰੋਜ਼ ਦਾ ਕਲੇਸ਼ ਕਾਹਨੂੰ ਕਰਦੇ ਹੋ ਮੈਂ ਵੀ ਸਭਾ ਦਾ ਕੰਮ ਕਰਨ ਨੂੰ ਵਿਹਲੀ ਹੋ ਜਾਊਂਗੀ ਉਹ ਹਾਸੇ ਚ ਟਾਲ ਦਿੰਦੀ ਹੈ ਕਹਿੰਦੀ ਕੋਈ ਗੱਲ ਨਹੀਂ ਕਰ ਲਓ ਆਪਣੇ ਮੁੰਡੇ ਦਾ ਵਿਆਹ ਦੂਜਾ ਮੈਨੂੰ ਕੀ ਮੈਨੂੰ ਵਕਤ ਮਿਲ ਜਾਏਗਾ ਮੈਂ ਸਭਾ ਦਾ ਐਕਟਿਵ ਮੈਂਬਰ ਹੋਰ ਬਣਾਂਗੀ ਮੈਂ ਸਭਾ ਦੇ ਕੰਮਾਂ ਵਿੱਚ ਵੱਧ ਚੜ ਕੇ ਹਿੱਸਾ ਲਵਾਂਗੀ ਨਿਹਾਲ ਕੌਰ ਕੀ ਕਹਿੰਦੀ ਵਿਹਲੀ ਤਾਂ ਤੂੰ ਹੋਣਾ ਚਾਹੁੰਦੀ ਹੈ ਗੁਆਂਢਣ ਵਾਂਗੂ ਉਹ ਤਾਂ ਲੁਕਿਆ ਫਿਰਦਾ ਹੈ ਦਰਬ ਦਾ ਧੱਕੇ ਖਾਂਦਾ ਕਹਿੰਦੇ ਉਹਦਾ ਤਾਂ ਲੁਕਿਆ ਫਿਰਦਾ ਲੁਕਿਆ ਮੀਨਸ ਉਹਦਾ ਤਾਂ ਪਤੀ ਦਰਬ ਦਾ ਧੱਕੇ ਖਾਂਦਾ ਬੇਟਾ ਕੋਈ ਕੰਮ ਨਹੀਂ ਕਰਦਾ ਆਖੇ ਜੀ ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ ਤੇ ਸਾਨੂੰ ਸਰਕਾਰ ਨਹੀਂ ਦਿੰਦੀ ਕਰਨ ਨਹੀਂ ਦਿੰਦੀ ਮਨਜੀਤ ਕੀ ਕਹਿੰਦੇ ਆਹੋ ਉਸ ਵਿਚਾਰੇ ਨੇ ਕੀ ਵਿਗਾੜਿਆ ਕਿਸੇ ਦਾ ਲੋਕਾਂ ਦੇ ਭਲੇ ਦੀ ਗੱਲ ਹੀ ਤਾਂ ਕਰਦਾ ਸੀ ਕੋਈ ਕਿਹਦੇ ਬਾਰੇ ਗੱਲ ਕਰਦੀ ਗੁਆਂਢਣ ਦੇ ਪਤੀ ਬਾਰੇ ਨਿਹਾਲ ਕੌਰ ਇਸੇ ਗੱਲੋਂ ਤਾਂ ਮੈਂ ਡਰਦੀ ਹਾਂ ਮੇਰੇ ਮੁੰਡੇ ਨੂੰ ਵੀ ਕਿਤੇ ਆਪਣੇ ਵਰਗਾ ਨਾ ਬਣਾ ਲਈ ਅਰਗਾ ਮੀਨਸ ਆਪਣੇ ਵਰਗਾ ਹੋਰ ਉਹਦੀ ਨੌਕਰੀ ਤੁੜਾਉਂਦੀ ਹੋਵੇ ਉਹ ਇੰਨੀ ਸੋਹਣੀ ਨੌਕਰੀ ਕਰਦਾ ਕਿਤੇ ਉਹਦੀ ਨੌਕਰੀ ਛੁੱਟ ਜਾਏ ਕਹਿੰਦੀ ਉਹਨੂੰ ਲੱਗਦਾ ਨਿਹਾਲ ਕੌਰ ਨੂੰ ਇਕਾਂਗੀ ਕਰ ਕੀ ਦਰਸਾਉਣਾ ਚਾਹੁੰਦਾ ਹੈ ਕਿ ਕਿਤੇ ਮੇਰੇ ਮੁੰਡੇ ਨੂੰ ਆਪਣੇ ਵਸ ਚ ਨਾ ਕਰ ਲਏ ਮਨਜੀਤ ਮਨਜੀਤ ਕੀ ਕਹਿੰਦੇ ਤਾਂ ਹੀ ਤੁਸੀਂ ਦੂਜੀ ਨੂੰਹ ਲਿਆਉਣ ਨੂੰ ਤੰਗਦੇ ਹੋ ਨੂੰਹ ਮੀਨਸ ਨੂੰ ਲਿਆਉਣ ਨੂੰ ਤੰਗਦੇ ਮੀਨਸ ਉਤਸੁਕ ਹੋ ਕਿਸੇ ਥਾਣੇਦਾਰ ਦੀ ਧੀ ਲਿਆਇਓ ਮਾਂ ਜੀ ਜਿਹੜੀ ਨੌਕਰੀ ਨਾ ਟੁੱਟਣ ਦੇਵੇ ਹੁਣ ਦਲੀਲ ਨਾਲ ਗੱਲ ਬੜੇ ਤਰੀਕੇ ਨਾਲ ਕਰਦੀ ਤਰਕ ਕੱਢ ਕੇ ਕਿ ਆਪਣੇ ਆਪ ਮਾਂ ਜੀ ਸਮਝ ਵੀ ਜਾਣ ਕੀ ਕਹਿੰਦੀ ਕਿਸੇ ਵੱਡੇ ਥਾਣੇਦਾਰ ਦੀ ਧੀ ਆਈ ਉਹ ਰੋਕ ਪਾਉਣ ਵਾਲੀ ਜਿਹੜੀ ਨੌਕਰੀ ਤੁਹਾਡੇ ਪੁੱਤਰ ਦੀ ਟੁੱਟਣ ਨਾ ਦੇਵੇ ਜਿਹੜੀ ਮੈਂ ਕਹਿੰਦੀ ਹਾਂ ਨਾ ਮੇਰੇ ਤੇ ਤੁਹਾਨੂੰ ਗਿਲਾ ਕੀ ਹੈ ਕਿ ਮੈਂ ਮੁੰਡੇ ਦੀ ਨੌਕਰੀ ਤੁੜਾ ਦੇਣੀ ਥਾਣੇਦਾਰ ਦੀਆਂ ਧੀਆਂ ਦਾ ਘਾਟਾ ਨੀ ਮੇਰੇ ਮੁੰਡੇ ਨੂੰ ਅਗੋ ਕਿਹੜਾ ਘੱਟ ਹੈ ਰੋਕਦਾ ਵਾਲੀ ਸੱਸ ਹੈ ਕੀ ਕਹਿੰਦੀ ਮੇਰੇ ਮੁੰਡੇ ਨੂੰ ਕੋਈ ਕੁੜੀਆਂ ਦਾ ਘੱਟ ਹੈ ਮਨਜੀਤ ਕੀ ਕਹਿੰਦੀ ਮੈਂ ਹੀ ਆ ਆਪਣੇ ਪਿਤਾ ਜੀ ਨੂੰ ਕਹਾ ਭੇਜਦੀ ਹਾਂ ਥਾਣੇਦਾਰੀ ਵਿੱਚ ਦਰਖਾਸਤ ਦੇ ਦੇਣਗੇ ਇਹਦਾ ਮਤਲਬ ਉਸਦੇ ਪਿਤਾ ਜੀ ਵੀ ਥਾਣੇਦਾਰੀ ਨੇ ਤੁਸੀਂ ਉਹਨਾਂ ਨੂੰ ਥਾਣੇਦਾਰ ਬਣਵਾ ਦਈਓ ਕਹਿੰਦੀ ਤੁਸੀਂ ਥਾਣੇਦਾਰ ਬਣਵਾ ਦਿਓ ਮੈਂ ਦਰਖਾਸਤ ਭੇਜ ਦਿੰਦੀ ਹਾਂ ਉਹ ਪੁਲਿਸ ਮਹਿਕਮੇ ਵਿੱਚ ਤਾਂ ਪਹਿਲਾਂ ਹੀ ਹੈਗੇ ਨੇ ਨਿਹਾਲ ਕੌਰ ਮਖੌਲ ਕਰਨ ਬਥੇਰੇ ਜਾਣਦੀ ਹੈ ਤੂੰ ਮਨਜੀਤ ਧੁੱਪ ਆ ਗਈ ਹੈ ਮਾਂ ਜੀ ਤੁਹਾਡੇ ਚਰਖੇ ਨੂੰ ਲਿਆਓ ਮੈਂ ਤੁਹਾਡਾ ਚਰਖਾ ਛਾਵੇਂ ਕਰਦੇ ਹਾਂ ਚਰਖਾ ਚੁੱਕੇ ਛਾਵੇਂ ਕਰਦੀ ਹੈ ਸੱਸ ਦੇ ਕੰਮਾਂ ਕਾਜਾਂ ਦਾ ਪੂਰਾ ਧਿਆਨ ਰੱਖਦੇ ਇਹੋ ਜਿਹੀ ਨੂੰ ਕੋਈ ਮਿਲਣੀ ਹੈ ਪੜ੍ਹੀ ਲਿਖੀ ਹੋ ਕੇ ਵੀ ਨੂੰਹ ਦੀਆਂ ਸੱਸ ਦੀਆਂ ਜਿਹੜੀਆਂ ਮਾੜੀਆਂ ਗੱਲਾਂ ਨੇ ਹਾਸੇ ਵਿੱਚ ਲੈ ਕੇ ਜਾਂਦੀ ਹੈ ਇਹ ਕਿਉਂ ਲੈ ਕੇ ਜਾਂਦੀ ਹੈ ਕਿ ਘਰ ਦੀ ਸਥਿਤੀ ਹੈ ਜਿਹੜੀ ਕਾਬੂ ਵਿੱਚ ਰਹੇ ਘਰ ਵਿੱਚ ਕਲੇਸ਼ ਨਾ ਹੋਏ ਘਰ ਵਿੱਚ ਸੁੱਖ ਬਣਿਆ ਰਹੇ ਤੇ ਪੜ੍ਹੀਆਂ ਲਿਖੀਆਂ ਨੂੰਹਾਂ ਇਹੀ ਚਾਹੁੰਦੀਆਂ ਨੇ ਜੇ ਸੱਸਾਂ ਦਾ ਸੁਭਾਅ ਮਾੜਾ ਵੀ ਹੋਵੇ ਨਾ ਤਾਂ ਕੁੜੀਆਂ ਨੂੰ ਐਡਜਸਟ ਕਰਨਾ ਪੈਂਦਾ ਹੈ ਚਲੋ ਆਪਣੇ ਲਈ ਨਹੀਂ ਤਾਂ ਆਪਣੇ ਮਾਪਿਆਂ ਲਈ ਐਡਜਸਟ ਕਰਦੀਆਂ ਨੇ ਕਿ ਅਸੀਂ ਆਪਣੇ ਮਾਂ ਬਾਪ ਨੂੰ ਕੋਈ ਦੁੱਖ ਨਹੀਂ ਦੇਣਾ ਜਿਨ੍ਹਾਂ ਨੇ ਇੰਨਾ ਪੈਸਾ ਲਾ ਕੇ ਸਾਨੂੰ ਦੂਜੇ ਘਰ ਭੇਜਿਆ ਪਤੀ ਦੇ ਲੜ ਲਾਇਆ ਔਖੇ ਸੌਖੇ ਹੋ ਕੇ ਇੱਥੇ ਹੀ ਤਾਨੇ ਮੈਨੇ ਸੁਣ ਕੇ ਜ਼ਿੰਦਗੀ ਬਿਤਾ ਲੈਣੀ ਹੈ ਪਰ ਆਪਣੇ ਮਾਂ ਬਾਪ ਨੂੰ ਦੁਖੀ ਨਹੀਂ ਕਰਨਾ ਕਿਉਂਕਿ ਮਾਪਿਆਂ ਤੋਂ ਆਪਣੀਆਂ ਧੀਆਂ ਦਾ ਦੁੱਖ ਬਰਦਾਸ਼ਤ ਨਹੀਂ ਹੁੰਦਾ ਚਰਖਾ ਚੁੱਕੇ ਛਾਵੇਂ ਕਰਦੀ ਹੈ ਨਿਹਾਲ ਕੌਰ ਪੀੜ੍ਹੀ ਚੁੱਕੇ ਨਾ ਨਵੇਂ ਥਾਂ ਜਾ ਬੈਠਦੀ ਹੈ ਇਸ ਗੱਲ 'ਚ ਸਹਿਮਤ ਹੋ ਜਾਂਦੀ ਕਿ ਮੇਰੀ ਨੂੰਹ ਨੇ ਛਾਵੇਂ ਕਰ ਦਿੱਤਾ ਮਨਜੀਤ ਗਲੋਟਿਆਂ ਪੂਨੀਆਂ ਦਾ ਬੋਹੀਆ ਚੁੱਕੇ ਬੋਹੀਆ ਮੀਨਸ ਇਹ ਨਾ ਉਹਦਾ ਬਣਿਆ ਹੁੰਦਾ ਕੀਨ ਦਾ ਬਣਿਆ ਹੁੰਦਾ ਜਿਵੇਂ ਪਿੰਡਾਂ 'ਚ ਤੁਸੀਂ ਦੇਖਦੇ ਹੋ ਨਾ ਰੋਟੀਆਂ ਰੱਖਣ ਲਈ ਵੀ ਛਾਬਾ ਜਿਹਾ ਬਣਿਆ ਹੁੰਦਾ ਕੀਨ ਜੀ ਦਾ ਬਣਿਆ ਹੁੰਦਾ ਜਿਹੜੇ ਤਿੱਲਿਆਂ ਦਾ ਉਸੇ ਤਰ੍ਹਾਂ ਬੋਹੀਆ ਬੋਹੀਆ ਕੀ ਹੁੰਦਾ ਇੱਕ ਰੱਖਣ ਵਾਲਾ ਗੋਲੇ ਰੱਖਣ ਵਾਲਾ ਨਿਹਾਲ ਕੌਰ ਕੋਲ ਲਿਆ ਕੇ ਰੱਖਦੀ ਹੈ ਤੇ ਫਿਰ ਅੰਦਰ ਚਲੀ ਜਾਂਦੀ ਹੈ ਆਹ ਕੀ ਭਾਂਬੜ ਪਾਲ ਗਈ ਹੈ ਮੱਠੀ ਘਰ ਅੱਗ ਤੋਂ ਆਖ ਜਾਊਗੀ ਸਾਰੀ ਸਬਜ਼ੀ ਫਿਰ ਨੁਕਸ ਕੱਢਣ ਤੇ ਆ ਗਈ ਹੈ ਕਹਿੰਦੀ ਅੱਗ ਦੇ ਭਾਂਬੜ ਪਾਲ ਗਏ ਵੀ ਚੁੱਲਾ ਚੁੱਕਾ ਪਿੰਡਾਂ ਦੇ ਵਿੱਚ ਜਿਵੇਂ ਅੱਗ ਬਾਲ ਕੇ ਕੀਤਾ ਜਾਂਦਾ ਗੈਸ ਨਹੀਂ ਹੈ ਕੀ ਹੈ ਚੁੱਲਾ ਬਾਲਿਆ ਹੋਇਆ ਨੇ ਤੇ ਅੱਗ ਦੇ ਭਾਂਬੜ ਬਾਲ ਗਏ ਨੇ ਜ਼ਿਆਦਾ ਬਾਲਣ ਪਾਇਆ ਗਿਆ ਨਾ ਉਹਦੇ ਚ ਆਈ ਮਾਂ ਜੀ ਆਟਾ ਛਾਣ ਲਿਆਵਾਂ ਹੁਣ ਆਟਾ ਛਾਨਣ ਗਈ ਹੈ ਨਾ ਆਟਾ ਗੁੰਨਣਾ ਉਹਨੇ ਬਾਹਰ ਆ ਕੇ ਛਾਣ ਲੈਂਦੀ ਆਟਾ ਛਾਨਣੀ ਚੱਕਣੀ ਭਾਰੀ ਹੋਈ ਹੋਈ ਹੈ ਛਾਨਣਾ ਮੀਨਸ ਕੋਈ ਤਿੱਲਾ ਤੁੱਲਾ ਨਾ ਨਾ ਆ ਜੇ ਵਿੱਚ ਇਹਨੂੰ ਇੰਨੇ ਨੂੰ ਉੱਠਦੀ ਹੈ ਆਪ ਹੀ ਅੱਗ ਮੱਠੀ ਕਰਦੀ ਆਪ ਹੀ ਅੱਗ ਮੱਠੀ ਕਰਦੀ ਹੈ ਥਾਲੀ ਵਿੱਚ ਆਟਾ ਬਾਹਰ ਲਿਆ ਕੇ ਜਦੋਂ ਨਿਹਾਲ ਕੌਰ ਨੂੰ ਜੋ ਹੁਣ ਮੁੜ ਚੜਕੇ ਉੱਤੇ ਆ ਬੈਠੀ ਹੈ ਦਿਖਾਉਂਦੀ ਹੈ ਬਥੇਰਾ ਹੈ ਮਾਂ ਜੀ ਆਟਾ ਨੀ ਇੰਨਾ ਆਟਾ ਕਿਹੜੀ ਦੱਖਣ ਦੇਹਲ ਦੇਣੀ ਹੈ ਤੂੰ ਕਹਿੰਦੀ ਕਿੰਨੇ ਆਣਾ ਇੰਨਾ ਆਟਾ ਤੂੰ ਕਾਹਦੇ ਲਈ ਕੀਤਾ
ਕੀ ਕਹਿੰਦੀ ਅੱਗੋਂ ਮਨਜੀਤ ਹੱਸੀ ਹੋਈ ਕਾਂ ਕੁਰਲਾਉਂਦਾ ਮਾਂ ਜੀ ਸਵੇਰ ਦਾ ਖਬਰ ਹੈ ਕੋਈ ਪ੍ਰਾਹੁਣਾ ਹੀ ਆ ਜਾਵੇ ਜਦੋਂ ਬਨੇਰੇ ਤੇ ਕਾਂ ਬੋਲਦਾ ਹੋਵੇ ਨਾ ਤਾਂ ਇਹ ਇੰਡੀਕੇਟ ਕਰਦਾ ਕਿ ਅੱਜ ਕਿਸੇ ਮਹਿਮਾਨਾਂ ਨੇ ਆਉਣਾ ਘਰ 'ਚ ਮੇਰੇ ਪੁੱਤ ਨੇ ਤਾਂ ਅਜੇ ਪਰਸੋਂ ਨੂੰ ਆਉਣਾ ਹੋਰ ਕਿਹੜਾ ਤੇਰੇ ਪ੍ਰਾਹੁਣਾ ਆਉਣ ਵਾਲਾ ਉਹਨੂੰ ਪਤਾ ਨਹੀਂ ਡੇਟ ਭੁੱਲ ਗਈ ਹੈ ਤਰੀਕ ਭੁੱਲ ਗਈ ਇਹਨੇ ਹਲਕ ਨੂੰ ਕਹਿੰਦੀ ਪੁੱਤਰ ਨੇ ਤਾਂ ਮੇਰੇ ਨੇ ਪਰਸੋਂ ਆਉਣਾ ਹੈ ਖਬਰੇ ਮੇਰਾ ਵੀਰ ਹੀ ਆ ਜਾਵੇ ਨਿਹਾਲ ਕੌਣ ਕਹਿੰਦੀ ਮਨਜੀਤ ਤੇਰੇ ਵੀਰ ਨੇ ਕੀ ਕਰਨ ਆਉਣਾ ਮਖੋਲਾਂ ਭੈਣ ਨੂੰ ਮਿਲਣ ਨਾਲੇ ਭਨੋਈਏ ਦੀ ਖਾਤਰਦਾਰੀ ਲਈ ਦੋ ਦਿਨ ਪਹਿਲਾਂ ਹੀ ਹਾਜ਼ਰ ਹੋ ਜਾਓ ਉਹਨੇ ਵੀ ਸਹਿਮਤੀ ਪ੍ਰਗਟ ਕੀਤੀ ਕਿ ਮੇਰਾ ਜਿਹੜਾ ਸੁਖਦੇਵ ਹੈ ਉਹ ਵੀ ਦੋ ਦਿਨਾਂ ਬਾਅਦ ਆਉਣਾ ਸ਼ਾਇਦ ਮੇਰਾ ਵੀਰ ਹੀ ਆ ਜਾਏ ਅੱਜ ਕਿਉਂਕਿ ਬਨੇਰੇ ਤੇ ਕੌਣ ਬੋਲ ਰਿਹਾ ਕਾਂ ਬੋਲ ਰਿਹਾ ਜੋ ਕੀ ਸੰਕੇਤ ਕਰਦਾ ਹੈ ਕਿ ਅੱਜ ਕਿਸੇ ਮਹਿਮਾਨ ਨੇ ਆਉਣਾ ਹੈ ਨਿਹਾਲ ਕੌਰ ਐਡਾ ਤਾਬਿਆਦਾਰ ਭਨੋਈਏ ਦਾ ਤਾਬਿਆਦਾਰ ਮੀਨਸ ਆਗਿਆਕਾਰ ਭਨੋਈਏ ਦਾ ਮੀਨਸ ਭੈਣ ਦੇ ਘਰ ਵਾਲੇ ਦਾ ਭਰਾ ਨੂੰ ਵੀ ਬੋਲਣ ਲੱਗ ਪਈ ਵਿੱਚੇ ਛੋਣੀ ਉਹ ਜਾ ਕੇ ਲੈ ਆਵੇ ਛੋਣੀ ਚ ਨੌਕਰੀ ਕਰਦਾ ਕੈਂਟ ਵਾਲੇ ਇਲਾਕੇ ਵਿੱਚ ਨੌਕਰੀ ਕਰਦਾ ਕੌਣ ਸੁਖਦੇਵ ਲੁਧਿਆਣੇ ਤਾਂ ਜਾਈ ਮਿਲੂ ਆਉਂਦਿਆਂ ਨੂੰ ਮੈਂ ਵੀ ਚਲੀ ਜਾਵਾਂ ਨਾਲ ਲੁਧਿਆਣੇ ਤੁਹਾਡੇ ਪੁੱਤ ਨੂੰ ਮਿਲਣ ਮੋਹਰਿਓ ਮੋਹਰਿਓ ਮੀਨਸ ਅੱਗੋਂ ਮੈਂ ਵੀ ਚਲੇ ਜਾਂਦੀ ਹਾਂ ਆਪਣੇ ਵੀਰ ਨਾਲ ਜੇ ਮੇਰਾ ਵੀਰ ਆਉਂਦਾ ਵਾ ਤਾਂ ਨਿਹਾਲ ਆਹੋ ਲੁਧਿਆਣੇ ਜਾ ਕੇ ਮੋਹਰਿਓ ਮਿਲੋਗੇ ਤਾਂ ਕੁੱਝ ਸਿਖਾਓਗੇ ਉਹਨੂੰ ਉਹਨੂੰ ਲੱਗਦਾ ਕਿ ਪਹਿਲਾਂ ਜਾਏਗੀ ਮੇਰੇ ਪੁੱਤਰ ਨੂੰ ਸਿਖਾ ਕੇ ਲਿਆਏਗੀ ਘਰ ਲੁਧਿਆਣੇ ਦੇ ਸਪੈਲਿੰਗ ਗਲਤ ਲਿਖੇ ਹੋਏ ਆ ਧੱਦੇ ਨਾਲ ਹੁੰਦੇ ਆ ਇਹ ਬੋਲਚਾਲ ਜਿਹੜੀ ਹੈ ਪੇਂਡੂ ਭਾਸ਼ਾ ਵਿੱਚ ਹੈ ਇਸ ਕਰਕੇ ਇਸ ਤਰ੍ਹਾਂ ਦੀ ਵਰਡਿੰਗ ਲਿਖੀ ਹੋਈ ਹੈ ਮਨਜੀਤ ਮਖੌਲ ਨਾਲ ਘਰ ਆਇਆਂ ਨੂੰ ਤਾਂ ਤੁਸੀਂ ਸਿਖਾਉਣ ਨਹੀਂ ਦੇਣਾ ਮੈਨੂੰ ਉਹ ਕਹਿੰਦੇ ਹਾਂ ਇਹੀ ਤਾਂ ਗੱਲ ਹੈ ਮੈਂ ਪਹਿਲਾਂ ਹੀ ਸਿਖਾ ਕੇ ਲਿਆਉਂਗੀ ਕਿਉਂਕਿ ਜੇ ਘਰ ਆ ਗਏ ਤਾਂ ਤੁਸੀਂ ਮੈਨੂੰ ਸਿਖਾਉਣ ਹੀ ਨਹੀਂ ਦੇਣਾ ਤੁਸੀਂ ਵਿੱਚ ਰੁਕਾਵਟ ਬਣ ਜਾਣਾ ਗੁਆਂਢ ਨੂੰ ਵੀ ਨਾਲ ਲੈ ਜਾਈ ਇਹ ਵੀ ਇੱਕ ਤਾਨਾ ਦਿੱਤਾ ਕਿ ਉਹਦੇ ਤੋਂ ਬਿਨਾਂ ਤਾਂ ਤੈਨੂੰ ਸਾਹ ਹੀ ਨਹੀਂ ਆਉਂਦਾ ਗੁਆਂਢ ਨਾਲ ਤੁਹਾਨੂੰ ਕਾਹਦੀ ਜ਼ਿੱਦ ਹੋ ਗਈ ਮਾਂ ਜੀ ਉਸ ਵਿਚਾਰੇ ਨੇ ਤੁਹਾਡਾ ਕੀ ਵਿਗਾੜਿਆ ਉਹ ਵਿਚਾਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਨਾ ਮਨਜੀਤ ਕਿ ਗੁਆਂਢ ਨੂੰ ਹਰ ਗੱਲ ਵਿੱਚ ਕਿਉਂ ਲਿਆਉਂਦੇ ਆ ਤੇ ਨਿਹਾਲ ਕੌਰ ਨੂੰ ਲੱਗਦਾ ਕਿ ਇਹਨੂੰ ਗੁਆਂਢ ਨੇ ਹੀ ਵਿਗਾੜਿਆ ਹੈ ਨਿਹਾਲ ਕੌਰ ਕੀ ਕਹਿੰਦਾ ਮੇਰਾ ਕੀ ਵਿਗਾੜ ਸਕਦੀ ਹੈ ਵਿਗਾੜੇ ਆਪਣੇ ਘਰਦਿਆਂ ਦਾ ਜਾਂ ਵਿਗਾੜੂ ਤੇਰੇ ਅਰਗੀਆਂ ਮਗਰ ਲੱਗਣ ਵਾਲੀਆਂ ਦਾ ਤੇਰੇ ਅਰਗੀਆਂ ਵੀ ਤੇਰੇ ਵਰਗੀਆਂ ਦਾ ਦੇਖੋ ਕਿੱਦਾਂ ਦੀ ਬੋਲਬਾਰੀ ਹੈ ਜਿਵੇਂ ਪੁਰਾਣੀ ਸੋਚ ਵਾਲੀਆਂ ਔਰਤਾਂ ਬੋਲਦੀਆਂ ਨੇ ਕਹਿੰਦੇ ਮੇਰਾ ਕੀ ਵਿਗਾੜ ਲੈਣਾ ਉਸ ਗੁਆਂਢ ਨੇ ਵਿਗਾੜੂ ਆਪਣਿਆਂ ਦਾ ਜਾਂ ਤੇਰੇ ਵਰਗੀਆਂ ਦਾ ਅੱਗੋਂ ਮਨਜੀਤ ਕਹਿੰਦੇ ਚੰਗਾ ਮਾਂ ਜੀ ਜਿਵੇਂ ਤੁਹਾਡੀ ਮਰਜ਼ੀ ਚੌਂਕੇ ਵਿੱਚ ਆਟਾ ਗੁੰਨਣ ਲੱਗ ਜਾਂਦੀ ਹੈ ਕੌਣ ਮਨਜੀਤ ਨੀ ਕੱਢ ਦਿੰਦੀ ਕੁਛ ਆਟਾ ਕੱਢ ਦਿੰਦੀ ਦਾ ਮਤਲਬ ਤੂੰ ਇੰਨਾ ਆਟਾ ਗੁੰਨ ਕੇ ਕੀ ਕਰਨਾ ਮਾਂ ਜੀ ਇੱਕ ਜਣੇ ਜੋਗਾ ਵਾਧੂ ਹੀ ਚੰਗਾ ਹੁੰਦਾ ਹੈ ਆਉਣਾ ਉਹ ਕਿਸੇ ਤੇਰੇ ਪੇਕਿਆਂ ਤੋਂ ਦੱਸਦੀ ਨੀ ਤੂੰ ਬੜੀ ਮਿੰਨੀ ਹੈ ਮਿੰਨੀ ਮੀਨਸ ਮਿਸਨੀ ਹੈ ਅੰਦਰ ਤੇਰੇ ਕੁਛ ਹੋਰ ਚੱਲਦਾ ਬਾਹਰ ਤੇਰੇ ਕੁਛ ਹੋਰ ਚੱਲਦਾ ਕਹਿੰਦਾ ਮੈਨੂੰ ਸ਼ੱਕ ਹੈ ਕਿ ਇਹਦਾ ਮਤਲਬ ਸ਼ੱਕੀ ਮਿਜ਼ਾਜ ਵਾਲੀ ਵੀ ਹੈ ਜਦੋਂ ਆਪਾਂ ਕਰੈਕਟਰ ਸਕੈਚ ਕਰਨਾ ਨਾ ਉਦੋਂ ਇਸ ਦੇ ਪੁਆਇੰਟ ਨੂੰ ਅੰਡਰਲਾਈਨ ਕਰਨਾ ਗੁੱਸੇ ਖੋਰ ਤਾਨੇ ਮੀਨੇ ਦੇਣ ਵਾਲੀ ਪੁਰਾਣੀ ਸੋਚ ਦੀ ਧਾਰਨੀ ਨਿਹਾਲ ਕੌਰ ਤੇ ਜਦੋਂ ਮਨਜੀਤ ਦਾ ਕਰਨਾ ਤਾਂ ਮਨਜੀਤ ਦੇ ਕਰੈਕਟਰ ਚ ਕੀ ਪਾਉਣਾ ਪੜ੍ਹੀ ਲਿਖੀ ਹੈ ਆਧੁਨਿਕ ਵਿਚਾਰਾਂ ਵਾਲੀ ਹੈ ਇਸਤਰੀ ਸਭਾ ਬਣਾਈ ਹੈ ਲੋਕ ਔਰਤਾਂ ਦੀ ਹੱਕ ਦੇ ਰਾਖੀ ਲਈ ਠੀਕ ਹੈ ਜਦੋਂ ਕਰੈਕਟਰ ਸਕੈਚ ਬਣਾਵਾਂਗੇ ਇੱਦਾਂ ਦੇ ਪੁਆਇੰਟਸ ਆਪਾਂ ਐਕਸਪਲੇਨ ਕਰਾਂਗੇ ਮਾਂ ਜੀ ਇੱਕ ਜਣੇ ਜੋਗਾ ਵਾਧੂ ਹੀ ਚੰਗਾ ਹੁੰਦਾ ਹੈ ਕਹਿੰਦੀ ਵਾਧੂ ਆਟਾ ਚੰਗਾ ਹੁੰਦਾ ਹੈ ਆਉਣਾ ਉਹ ਕਿਸੇ ਨੇ ਤੇਰੇ ਪੇਕਿਆਂ ਤੋਂ ਦੱਸਦੀ ਨੀ ਤੂੰ ਬੜੀ ਮਿੰਨੀ ਆ ਆਹੋ ਜੀ ਸੁਖਰਾਜ ਨੇ ਆਉਣਾ ਨੀ ਉਹ ਕੌਣ ਹੈ ਤੇਰੇ ਭਰਾ ਦਾ ਨਾਂ ਤਾਂ ਕੁਛ ਹੋਰ ਹੀ ਹੈ ਮਾਂ ਜੀ ਸਾਡੇ ਜ਼ਿਲ੍ਹੇ ਦੀ ਸਭਾ ਦੇ ਸਕੱਤਰ ਨੇ ਆਉਣਾ ਹੈ ਸਕੱਤਰ ਦਾ ਨਾਮ ਕੀ ਹੈ ਸੁਖਰਾਜ ਸੁਖਰਾਜ ਕੌਣ ਹੈ ਇਸਤਰੀ ਸਭਾ ਦੀ ਸਕੱਤਰ ਜਿਹੜੀ ਇਸਤਰੀ ਸਭਾ ਇਹਨਾਂ ਨੇ ਬਣਾਈ ਹੈ ਇਹ ਕਿੱਥੋਂ ਦੀ ਹੈ ਗੁਆਂਢਣ ਵਰਗੀ ਤਾਂ ਨਹੀਂ ਕੋਈ ਛੁੱਟੜ ਦੇਖੋ ਕੀ ਵੜ ਗਿਆ ਛੁੱਟੜ ਵੜ ਗਿਆ ਅੜਾੜਾ ਪਛੇਤਰ ਲਾ ਕੇ ਅੜਾੜਾ ਪਛੇਤਰ ਲਾ ਕੇ ਛੁੱਟੜ ਛੁੱਟੜ ਨੀ ਜਿਸਦੇ ਪਤੀ ਨੇ ਉਹਨੂੰ ਛੱਡਿਆ ਹੋਵੇ ਕਿੱਦਾਂ ਦੇ ਵਰਡ ਯੂਜ ਕਰਦੀ ਹੈ ਨਿਹਾਲ ਕੌਰ ਪੁਰਾਣੇ ਵਿਚਾਰਾਂ ਵਾਲੀ ਹੋਣ ਕਰਕੇ ਅਨਪੜ੍ਹ ਹੋਣ ਕਰਕੇ ਕਹਿੰਦੀ ਹੈ ਆ ਜਿਹੜੀ ਇਸਤਰੀ ਸਭਾ ਦੀ ਸੁਖਰਾਜ ਕੌਰ ਨੇ ਆਉਣਾ ਇਹ ਵੀ ਚੰਗੀ ਭਲੀ ਹੈ ਪੜ੍ਹੀ ਲਿਖੀ ਹੈ ਕਿ ਇਹਦੇ ਨਾਲ ਦੀ ਛੁੱਟੜੀ ਹੈ ਗੁਆਂਢਣ ਦੀ ਤਰ੍ਹਾਂ ਮਾਂ ਜੀ ਗੁਆਂਢਣ ਤੇ ਇੰਨੀ ਕਰੋਪੀ ਕਾਹਦੀ ਆਉਂਦੀ ਹੈ ਤੁਹਾਨੂੰ ਕਰੋਪੀ ਵੀ ਤੁਸੀਂ ਇੰਨਾ ਕਾਹਦਾ ਗੁੱਸਾ ਕਰਦੇ ਹੋ ਗੁਆਂਢਣ ਨੂੰ ਹੀ ਵਾਰ ਵਾਰ ਵਿੱਚ ਲਈ ਜਾਂਦੇ ਹੋ ਹਰ ਵਕਤ ਗੁਆਂਢਣ ਦੇ ਵਿੱਚ ਹੀ ਤੁਸੀਂ ਨੁਕਸ ਕੱਢੀ ਜਾਂਦੇ ਹੋ ਉਹਨੂੰ ਬੋਲ ਪਾਣੀ ਵੀ ਉਹਦੇ ਲਈ ਮਾੜੀ ਇੰਨੀ ਵਰਤੋਂ ਦੇ ਵਿੱਚ ਲੈਂਦੇ ਹੋ ਉਹਦੇ ਨਾਲ ਤੁਹਾਡਾ ਹੈ ਕੀ ਹੈ ਕਿਹੜੀ ਦੁਸ਼ਮਣੀ ਹੋ ਗਈ ਤੁਹਾਡੀ ਉਹਦੇ ਨਾਲ ਨਿਹਾਲ ਕੌਰ ਕਿਉਂ ਕੀ ਕਹਿੰਦੀ ਹੈ ਆਵੇ ਨਾ ਮੈਨੂੰ ਤੇਰੇ ਅਰਗੀਆਂ ਨੂੰ ਵਿਗਾੜਦੀ ਹੈ ਉਹ ਕਹਿੰਦੀ ਮੈਨੂੰ ਗੁੱਸਾ ਇਸ ਗੱਲ ਦਾ ਹੈ ਗੁਆਂਢਣ ਤੇ ਕਿ ਤੇਰੇ ਵਰਗੀਆਂ ਨੂੰ ਵਿਗਾੜ ਰਹੀ ਹੈ ਉਹ ਸਭਾ ਬਣਾਉਂਦੀਆਂ ਨੇ ਕੀ ਕਰੂੰਗੀਆਂ ਸਭਾ ਬਣਾ ਕੇ ਜ਼ਮੀਨਾਂ ਚੋਂ ਹਿੱਸੇ ਦਵਾਉਂਗੀਆਂ ਇਹ ਆਪਣੇ ਪਿਓ ਦੀ ਜ਼ਮੀਨ ਚੋਂ ਲਿਆ ਤਾਂ ਪਹਿਲਾਂ ਤੂੰ ਹੀ ਹਿੱਸਾ ਲਿਆ ਫਿਰ ਜਾ ਕੇ
ਕਹਿੰਦੀ ਕਰਦੀਆਂ ਕੀ ਪਈਆਂ ਤੁਸੀਂ, ਕਰਨਾ ਕੀ ਚਾਹੁੰਦੀਆਂ ਇਹ ਸਭਾ ਬਣਾ ਕੇ? ਨਿਹਾਲ ਕੌਰ ਨੂੰ ਕੀ ਕਹਿੰਦੀ ਮਨਜੀਤ, ਫਿਰ ਤਾਂ ਤੂੰ ਨਹੀਂ ਤੂੰ ਆਪਣੇ ਪੁੱਤ ਦਾ ਦੂਜਾ ਵਿਆਹ ਕਰਵਾਏਂਗੀ ਮਾਂ ਜੀ, ਜੇ ਤੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਗਈ ਹੈ ਨਾ ਮਾਂ ਜੀ, ਕਿ ਤੂੰ ਕਿਹੜੇ ਹਿੱਸੇ ਦਵਾਉਣੇ ਆ ਜਾਂ ਪ੍ਰੋਪਰਟੀ ਚੋਂ ਕਿਹੜੇ ਹਿੱਸੇ ਲੈਣਾ, ਫਿਰ ਤਾਂ ਮੈਨੂੰ ਲੱਗਦਾ ਮਾਂ ਜੀ ਤੁਸੀਂ ਆਪਣੇ ਮਕਸਦ ਵਿੱਚ ਕਾਮਯਾਬ ਹੋਣਾ। ਇਹਦਾ ਮਤਲਬ ਤੁਹਾਡਾ ਮਕਸਦ ਹੀ ਇਹ ਹੈ ਕਿ ਤੁਸੀਂ ਦੂਜਾ ਵਿਆਹ ਕਰਵਾਉਣਾ ਆਪਣੇ ਪੁੱਤਰ ਦਾ, ਇਸੇ ਕਰਕੇ ਇਕਾਂਗੀ ਦਾ ਸਿਰਲੇਖ ਢੁੱਕਣਾ, ਬਾਰ ਬਾਰ ਦੂਜੇ ਵਿਆਹ ਦੀ ਗੱਲ ਕੀਤੀ ਜਾਣੀ ਇਸ ਇਕਾਂਗੀ ਵਿੱਚ, ਕਿਉਂਕਿ ਨਿਹਾਲ ਕੌਰ ਦੇ ਪਤੀ ਨੇ ਵੀ ਦੂਜਾ ਵਿਆਹ ਕਰਵਾਇਆ ਸੀ, ਉਹੀ ਭਾਵਨਾ ਇਹਦੇ ਅੰਦਰ ਬਣੀ ਹੋਈ ਹੈ, ਇਸੇ ਕਰਕੇ ਆਪਣੀ ਨੂੰਹ ਤੇ ਰੋਕ ਝਾੜਦੀ ਹੈ। ਤਾਂ ਇਸੇ ਗੱਲ ਦੇ ਸਾਰੇ ਪੁਆੜੇ ਨੇ ਮੇਰੇ ਮੁੰਡੇ ਦਾ ਵਿਆਹ ਰੋਕਣ ਨੂੰ ਇਸਤਰੀ ਸਭਾ ਬਣਾਈ ਹੈ। ਹੁਣ ਉਹ ਕੀ ਕਹਿੰਦੀ ਨਿਹਾਲ ਕੌਰ, ਅੱਛਾ ਮੈਨੂੰ ਵੀ ਗੱਲ ਹੁਣ ਸਮਝ ਆਈ ਕਿ ਇਸੇ ਗੱਲ ਕਰਕੇ ਸਾਰੇ ਪੁਆੜੇ ਨੇ ਕਿ ਮੈਂ ਵਿਆਹ ਕਰਾਉਣਾ ਚਾਹੁੰਦੀ ਹਾਂ ਆਪਣੇ ਮੁੰਡੇ ਦਾ ਦੂਜਾ ਵਿਆਹ, ਤੇ ਤੂੰ ਦੂਜੇ ਵਿਆਹ ਨੂੰ ਰੁਕਵਾਏਂਗੀ? ਮੇਰੇ ਮੁੰਡੇ ਨੂੰ ਖਾਸ ਇਜਾਜ਼ਤ ਲੈ ਦੇਵਾਂਗੇ ਮਾਂ ਜੀ ਸਭਾ ਤੋਂ। ਇਹ ਹਾਸੇ ਚ ਲੈ ਗਈ ਫਿਰ ਗੱਲ, ਕਹਿੰਦੀ ਮਾਂ ਜੀ ਗੱਲ ਕੀ ਤੁਸੀਂ ਕਰ ਦਿੱਤੀ, ਤੁਸੀਂ ਮੁੰਡੇ ਦਾ ਵਿਆਹ ਕਰੋ, ਅਸੀਂ ਇਜਾਜ਼ਤ ਲੈ ਕੇ ਦੇਵਾਂਗੇ ਤੁਹਾਨੂੰ। ਜੇਕਰ ਸਾਡੀ ਇਸਤਰੀ ਸਭਾ ਰੋਕਦੀ ਹੈ ਨਾ, ਜਿਹਨਾਂ ਘਰਾਂ ਵਿੱਚ ਦੂਜੇ ਵਿਆਹ ਦੀ ਗੱਲ ਚੱਲਦੀ, ਜੇ ਤੁਸੀਂ ਕਰਨਾ ਚਾਹੁੰਦੇ ਹੋ ਇੱਥੇ ਮੈਂ ਇਜਾਜ਼ਤ ਲੈ ਦੇਵਾਂਗੀ, ਆਪਣੀ ਸਭਾ ਕੋਲ ਵੀ ਇੱਥੇ ਨਹੀਂ ਰੁਕਾਵਟ ਪਾਉਣੀ। ਨਿਹਾਲ, ਤੇਰੀ ਸਭਾ ਦੀ ਇਜਾਜ਼ਤ ਨਾਲ ਹੀ ਵਿਆਹ ਹੋਣਾ ਹੈ ਭਲਾ ਮੇਰੇ ਮੁੰਡੇ ਦਾ, ਉਹ ਵੀ ਕਿਹੜਾ ਘੱਟ ਹੈ? ਉਹ ਕਹਿੰਦੀ ਲੈ ਮੈਂ ਤੇਰੀ ਸਭਾ ਨੂੰ ਟਿੱਚ ਜਾਣਦੀ ਹਾਂ। ਕਹਿੰਦੀ ਮੈਨੂੰ ਪਤਾ ਮੈਂ ਮੁੰਡੇ ਦਾ ਵਿਆਹ ਜਦੋਂ ਮੈਂ ਕਰਨਾ ਆਪੇ ਕਰ ਦੇਣਾ, ਤੇਰੀ ਸਭਾ ਦੀ ਮੈਂ ਗੱਲ ਨੂੰ ਕੋਈ ਨੀ ਜਾਣਨਾ, ਤੇਰੀ ਸਭਾ ਮੈਨੂੰ ਰੋਕ ਕੇ ਤਾਂ ਦਿਖਾਏ। ਅੱਗੋਂ ਮਨਜੀਤ ਕੀ ਕਹਿੰਦੀ ਹੈ, ਆਟਾ ਗੁੰਨ ਕੇ ਗਿੱਲਾ ਪੌਣਾ ਦੇ ਕੇ ਜਾਲੀ ਵਿੱਚ ਰੱਖਦੀ ਹੈ। ਦੇਖੋ ਪਿੰਡਾਂ ਦੇ ਵਿੱਚ ਜਦੋਂ ਫਰਿੱਜ ਨਹੀਂ ਸਨ, ਇੰਨੀ ਵਿਗਿਆਨਿਕ ਤਰੱਕੀ ਨਹੀਂ ਸੀ ਕੀਤੀ ਉਸ ਸਮੇਂ ਦੀ ਗੱਲ ਹੈ ਕਿ ਰਾਤ ਨੂੰ ਵੀ ਹੋਵੇ ਨਾ, ਰਾਤ ਦਾ ਵੀ ਸਮਾਂ, ਤਾਂ ਆਟਾ ਗੁੰਨ ਕੇ ਕੋਈ ਬਾਸੀ ਖਾਣਾ ਹੈ ਤਾਂ ਜਾਲੀ ਵਿੱਚ ਰੱਖ ਦੇਈਦਾ, ਕਿ ਜਾਲੀ ਟੰਗ ਦੇਈਦੀ ਹੈ ਫਿਰ ਛਿੱਕੇ ਤੇ ਟੰਗ ਦੇਈਦੀ, ਕਿ ਤਾਂ ਜੋ ਰਾਤ ਨੂੰ ਠੰਡੀ ਹਵਾ ਪੈਂਦੀ ਰਹੇ ਤੇ ਚੀਜ਼ ਹੈ ਜਿਹੜੀ ਖਰਾਬ ਨਾ ਹੋਏ। ਉਹਨੇ ਵੀ ਕੀ ਕੀਤਾ, ਆਟਾ ਗੁੰਨਿਆ, ਗਿੱਲਾ ਪਾਉਣਾ ਮੀਨਸ ਨੈਪਕਿਨ ਗਿੱਲਾ ਕਰਕੇ ਉੱਪਰ ਰੱਖ ਦਿੱਤਾ ਤਾਂ ਜੋ ਆਟਾ ਫਰੈਸ਼ ਰਹੇ। ਤੇ ਫਿਰ ਨਿਹਾਲ ਕੌਰ ਕੋਲ ਆਉਂਦੀ ਹੈ, ਇੱਕ ਗੱਲ ਹੋਰ ਦੀ ਮਨਜ਼ੂਰੀ ਦੇ ਦਿਓ ਮਾਂ ਜੀ, ਆਉਣ ਵਾਲੇ ਪ੍ਰਾਹੁਣੇ ਲਈ ਕੋਈ ਮਿੱਠੀ ਚੀਜ਼ ਬਣਾ ਲਵਾਂ, ਕੋਈ ਜਿਹੜਾ ਪ੍ਰਾਹੁਣਾ ਆ ਰਿਹਾ ਨਾ, ਇਹ ਤਾਂ ਪਤਾ ਨਹੀਂ ਕਿਹੜਾ ਪ੍ਰਾਹੁਣਾ ਆ ਰਿਹਾ, ਪਰ ਮਨਜੀਤ ਨੂੰ ਅੰਦਰੋਂ ਪਤਾ ਹੈ ਕਿ ਉਸਦੇ ਪਤੀ ਨੇ ਆਉਣਾ। ਕਹਿੰਦੀ ਆਉਣ ਵਾਲੇ ਪ੍ਰਾਹੁਣੇ ਲਈ ਮੈਂ ਕੋਈ ਮਿੱਠੀ ਚੀਜ਼ ਵੀ ਬਣਾ ਲਾਂ, ਨਹੀਂ ਆਉਣਾ ਹੈ ਕਿੰਨੇ ਤੇਰੇ, ਮੇਰੇ ਮੂੰਹ ਕੁਛ ਹੋਰ ਸੁਣਦੀ ਹੈ, ਉਹਨੂੰ ਨਹੀਂ ਨਾ ਪਤਾ ਅਜੇ, ਉਹ ਭੁੱਲ ਗਈ ਹੈ ਲੱਗਦਾ ਹੈ। ਕਹਿ ਦੇ ਮਾਂ ਜੀ ਨੂੰ ਕਿ ਕਾਹਨੂੰ ਰੱਖਾਂ ਦਿਲ ਵਿੱਚ, ਉਹਦੇ ਮਨ ਵਿੱਚ ਆਉਂਦਾ ਕਿ ਮੈਂ ਆਪਣੇ ਮਾਂ ਜੀ ਨੂੰ ਨਾ ਇਹ ਗੱਲ ਸੱਚਾਈ ਕਹਿ ਰਿਹਾ ਕਿ ਕਿੰਨੇ ਆਉਣਾ, ਕਿੰਨੇ ਆਉਣਾ? ਮਨਜੀਤ ਦੇ ਪਤੀ ਨੇ। ਨਿਹਾਲ ਕੌਰ ਕੀ ਅੱਗੋਂ ਕਹਿੰਦੀ, ਦੇਖਿਆ ਆਪੇ ਮੇਰੇ ਮੂੰਹ ਵਿੱਚ ਗੱਲ ਪਾਉਂਦੀ ਹੈ, ਫਿਰ ਕਹੂਗੀ ਗਾਲਾਂ ਕੱਢਦੀ ਹੈ ਨਾ, ਨਹੀਂ ਬੜੀ ਖੇਖਣ ਆ ਰਹੀ ਹੈ ਤੂੰ ਤਾਂ। ਖੇਖਣ ਆ ਰਹੀ ਦਾ ਮਤਲਬ ਕੀ ਹੋਇਆ, ਬੜੇ ਪਖੰਡ ਕਰਦੀ ਹੈ ਤੂੰ, ਇਹ ਕੌਣ ਕਹਿੰਦਾ? ਨਿਹਾਲ ਕੌਰ ਮਨਜੀਤ ਅੱਗੋਂ ਕੀ ਕਹਿੰਦੀ ਫਿਰ ਸਲੀਕੇ ਨਾਲ, ਚੰਗਾ ਮਾਂ ਜੀ ਤੁਸੀਂ ਤਾਂ ਕਿਸੇ ਲੋਟ ਵੀ ਰਾਸ ਨਹੀਂ ਆਉਂਦੇ, ਜਿੰਨਾ ਮਰਜ਼ੀ ਮੈਂ ਸਮਝਾ ਲਾ ਕਿਸੇ ਤਰੀਕੇ ਵੀ, ਤੁਸੀਂ ਤਾਂ ਮੇਰੀ ਗੱਲ ਨੂੰ ਮੰਨਣਾ ਹੀ ਨਹੀਂ, ਤੁਹਾਡੇ ਅੰਦਰ ਤਾਂ ਇੱਕ ਗੱਲ ਬੈਠ ਗਈ ਹੈ ਕਿ ਤੁਸੀਂ ਮੇਰੀ ਗੱਲ ਨੂੰ ਕੱਟਣਾ, ਤੁਹਾਡੀ ਵੀ ਇੱਜ਼ਤ ਹੈ। ਕਲੀਅਰ ਹੈ ਬੇਟੇ? ਹੁਣ ਬਾਕੀ ਆਪਾਂ ਕੱਲ੍ਹ ਦੀ ਨੈਕਸਟ ਕਲਾਸ 'ਚ ਮੰਡੇ ਕਰਾਂਗੇ। ਬੱਚੇ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਆਪ ਵੀ ਰੀਡਿੰਗ ਕਰੋ, ਠੀਕ ਹੈ? ਤਾਂ ਇਹ ਕੰਪਲੀਟ ਹੋਣਾ ਬੱਚੇ, ਪਰ ਆਪਣਾ ਹੋਮਵਰਕ ਜਿਹੜਾ ਕੰਪਲੀਟ ਕਰਕੇ ਬੇਟੇ ਨੋਟਬੁੱਕ ਸਬਮਿਟ ਕਰਵਾ ਦਿਓ PDF।